نظام کائنات چل رہے ہے، چلنا رہے گا. 52 سال میری کل زندگی ہے، یہ 33 سال میرے ذاکری دا سلسلہ ہے. 33 سال ذاکری کردیاں میں ذاکری چ جتنی خدمت مولا دے مشن دی ہوئی ہے میں کیتی ہے، اچھے فیصلے کیتے نے، اچھا سوچیا ہے، اچھا سمجھیا ہے، مذہب دی خدمت کیتی ہے، مذہب نو آسان کر کے لوگاں تک پہنچایا ہے، مذہب نو خود سمجھیاں لوگاں سمجھان دی کوشش کیتی ہے. تقریباً ہر گل سمجھ چاہیے، 33 سال اچ ایک گل سمجھ اچ نہیں آئی کہ ہر کام دا وقت ہے، ہر کام دا ٹائم ہے، یہ کوئی وہ مظلوم ہے نہ حسین. من 33 سال چ پتہ نہیں لگا اے دے رون دا ویلا کیڑا ہے. قدرت دا دے نال وعدہ ہے کہ حسین توں قربانی دین لگیا وقت نہیں ویکھیا، توں قربانی دین لگیا سوچے نہیں اے میرا سہرے آنا ہے، اے میرا گانے والا. میرے ذکر دا وقت مخصوص ہوئے گا، تیرے وقت دا کوئی ذکر مخصوص نہیں. نصیب چنگے نے تھوڑے جڑے ستے نے گزر تے انہاں دی بھی گئی ہے. جیسے بندہ کوئی فوت ہو جاندہ ہے نا دیگر نو، ظاہر ہے اس وقت وہ دفن نہیں ہو سکتا، رشتہ داراں بلانا آندا ہے، اطلاعیں کرنی آندی. دیگر تے فوت ہوئے بندے نے رات رکھنا پڑ، سوتے تک رش زیادہ آندا ہے، پھر جویں جویں رات ودھی جاندی ہے کوئی ایک ایک ہو کے بندے نکل جاندے نے تے رہے وہ جاندے نے جڑے وارث ہوندے ہیں. بارہ بجے دی میلہ شروع ہوئے، اے ہن میرے کول 6:30 نے، اسی گندے ضرور ہاں مسلمانا، اے تے ماننا اسی حسین دے دکھ دے وارث تے ہے. کوشش کیتا کرو آپ، اے جڑے دو اتھرو نے نا انہاں دی قیمت جناب بتول کول، اس گھر دا کوئی واقعہ ہوئے جتھوں مرضی پڑھو دکھ، ہاں تکلیف، اختر من قسم امام حسین دی ہر واقعہ پرانا ہو کے نا تے بے اثر ہویا ہے. دوجی واری کسی نے دسیا نا انج ہو گیا تو اس کا کیا پتا ہے، ایک کی تازگی یہ ذکر چو بھی جویں جویں پرانا ہوندا جاندا ہے ادا گریہ دے. کیوں ہوا اس گھر نال ایسا؟ 26,000 صحابی مدینے چ موجود آئی، 16,000 صحابی مکے چ موجود آئی، بڑی تعداد ہے. مدینے چ بھی علی دا پتر ہی روندا ٹریا، تے مکے چ بھی علی دا
ਹਮਦਰਦੀ ਨਹੀਂ ਕਿਸੇ ਦੀ। ਅਤਾ ਸਹਿਣ ਪੜਦਾ ਹੀ ਪਿਆ, ਮੈਨੂੰ ਬੜੀ ਦਿੱਕਤ ਹੋਈ ਉਸ ਵੇਲੇ। ਅਰਬ ਦੀ ਤਾਰੀਖ ਵਿੱਚ ਇਹ ਧਿਆਨ ਨਾਲ ਗੱਲ ਸੁਣ ਲਿਆ, ਜਿਨ ਕਿ ਅਰਬ ਦਾ ਕਲਚਰ, ਅਰਬ ਦੀ ਸਕਾਫਤ, ਅਰਬ ਦਾ ਮਾਹੌਲ, ਉਹਦੇ ਜਦਣ ਵੀ ਕੋਈ ਕਾਫਲਾ ਟੁਰਿਆ ਹੈ ਨਾ, ਉਹ ਇਸ ਵਕਤ ਟੁਰਿਆ। ਇਹ ਜਿਹੜਾ ਹੁਣ ਟਾਈਮ ਪੂਰੇ ਅਰਬ ਦੀ ਤਾਰੀਖ ਜੋ ਇੱਕ ਵਾਹਿਦ ਵਾਕਿਆ ਹੈ ਕਿ ਰਸੂਲ ਦਾ ਪੁੱਤਰ ਦੀਗਰ ਨਾ ਟੁਰਿਆ। ਸਮਝਾ ਗਲਤ ਪੜਾ, ਮੈਨੂੰ ਪੁੱਤਰ ਰਸੂਲ ਦਾ ਮਾਫ ਨਾ ਕਰੇ, ਦੀਗਰ ਨੂੰ ਮਦੀਨੇ ਤੋਂ ਬਾਹਰ ਨਿਕਲ ਕੇ, ਉਹ ਜਿਵੇਂ ਅੱਗੇ ਲਫ਼ਜ਼ ਨਾਲ ਸੁਣਿਆ ਮੈਂ ਤਾਂ ਦੱਸਿਆ ਰਿਵਾਜ ਆਈ ਜਿਹੜਾ ਦੀਗਰ ਨੂੰ ਟੁਰਿਆ ਹੀ ਨਾ, ਉਹਨਾਂ ਲੋਕ ਟੁਰਨ ਨਹੀਂ ਸਣਦਾ, ਮੈਂ ਵੇੜਾ ਟੁਰਨ ਦਾ। ਪੁੱਤਰ ਰਸੂਲ ਦਾ ਸਕੂਲੀਏ ਤੇ ਚਾਹੇ ਟੁਰਿਆ, ਮੈਨ ਨਾਨੇ ਦੀ ਉਮਤ ਰੋਕੇਗੀ, ਰੋਕੇ ਕਿਸੇ ਅੰਜ ਨਿਕਲ ਕੇ ਨਾ ਬਾਹਰ ਤੇ ਅੰਜ ਮਦੀਨੇ ਵੱਲੋ ਨਾ ਅੰਜ ਰਸੂਲ ਦਾ ਪੁੱਤਰ। ਉਦੋਂ ਅੱਖੀਂ ਵਸਦੀਆਂ ਉਸੇ ਜਨਾਬੇ ਅੱਬਾਸ ਕਦਮਾਂ ਤੇ ਹੱਥ ਰੱਖਿਆ ਵੀ ਆਪੇ ਆਖਿਆ ਟੁਰੋ ਤੇ ਪਿੱਛੋਂ ਕੀ ਵੇਂਦੇ ਹੋ? ਉਹ ਫਰਮਾਇਆ ਅੱਬਾਸ ਅਰਬ ਦਾ ਮਾਹੌਲ ਆਈ, ਉਹ ਡੀਗਰ ਨੂੰ ਕੋਈ ਮਸਕੀਨ ਵੀ ਟੁਰਿਆ ਹੀ ਨਾ, ਹੁਣ ਟੁਰਨ ਕੋਈ ਨਾ ਹੀ ਦਿੰਦਾ, ਉਹ ਮੈਂ ਤੇ ਰਸੂਲ ਦਾ ਪੁੱਤਰ ਆ। ਕਿਸੇ ਮੁਸਲਮਾਨ ਨੂੰ ਤੌਫੀਕ ਹੀ ਨਹੀਂ, ਵੇਹਣਾ ਪਿਆ ਮਤੇ ਕੋਈ ਨਾਨੇ ਦਾ ਉਮਤੀ ਆਵੇ। ਉਸੇ ਕਦਮਾਂ ਤੇ ਅੱਬਾਸ ਹੱਥ ਰੱਖ ਕੇ ਆਉਂਦਾ, ਮੈਂ ਤੇਰੇ ਨਾਨੇ ਦਾ ਉਮਤੀ ਨਾ, ਇੱਥੋਂ ਮੂੰਹ ਚੁੰਮਕੇ ਆਉਂਦੇ ਨੇ, ਉਮਤੀ ਵੀ ਹੈ ਤੇ ਮੇਰੇ ਪਿਓ ਦਾ ਪੁੱਤਰ ਵੀ ਹੈ। ਫਰਮਾਇਆ ਤੂੰ ਹੁਣ ਮੈਂ ਇੱਕ ਅਰਜ਼ ਨਾ ਚੱਕਾ, ਪੱਥਰ ਦੀ ਜ਼ਮਾਨਤ ਨਹੀਂ, ਅਜ਼ਾਦਾਰ ਬੰਦਾ ਤੇ ਜੁਮਲਾ ਬਰਦਾਸ਼ਤ ਨਹੀਂ ਕਰ ਸਕੇ, ਇਹ ਇਤਨਾ ਵਜ਼ਨੀ ਜੁਮਲਾ ਹੈ। ਫਰਮਾਇਆ ਘਰ ਚਲੋ, ਭੈਣਾਂ ਨਾਲ ਲੈ, ਧੀਆਂ ਲੈ, ਪੁੱਤਰ ਲੈ, ਆਪਣੇ ਘਰਾਂ ਚ ਆਰਾਮ ਨਾਲ ਬਹੋ। ਇੱਕ ਮੁਸਲਮ, ਇੱਕ ਹਨਫੀਆ, ਤ੍ਰੈ ਤਲਵਾਰਾਂ, ਤ੍ਰੈ ਘੋੜੇ, ਇਹ ਮਿਨ ਚਾ ਦੇ ਤੇ ਇਤਨੀ ਮੁੱਦਤ ਦੇ ਕਿ ਮੈਂ ਕੂਫੇ ਤੇ ਸ਼ਾਮ ਦਿਆਂ ਬਾਜ਼ਾਰਾਂ ਦਾ ਇੱਕ ਚੱਕਰ ਲਾ ਆਵਾਂ, ਅਗਰ ਕਿਆਮਤ ਤੱਕ ਤੇਰੀ ਨਸਲ ਚੋਂ ਵੀ ਕੋਈ ਬੈਤ ਮੰਗਿਆ ਤੇ ਅੱਖੀ ਉਮਲ ਬਨੀਨ ਦਾ ਖੀਰ ਨਾ ਗਿਆ ਪੀਤਾ। ਕਿਉਂ ਬਹਿੜਾ ਜੰਗਲਾਂ ਚ ਰੁਲਾ? ਫਰਮਾਇਆ ਦੀਨ ਨਹੀਂ ਬਚਦਾ, ਕਰਬਲਾ ਪਹੁੰਚੇ, ਮੌਤ ਦਾ ਬਾਜ਼ਾਰ ਗਰਮ ਹੋਇਆ। ਤਿੰਨ ਘੰਟਿਆਂ ਚ 71 ਲਾਸ਼ਾਂ। ਬੰਦਾ ਇੱਕ ਮਰ ਜਾਏ ਨਾ ਘਰੇ ਚ, ਤ੍ਰੈ ਮਹੀਨੇ ਉਸ ਘਰ ਦਾ ਨਿਜ਼ਾਮ ਬਦਲ ਜਾਂਦਾ, ਰੁਟੀਨ ਹੀ ਖਤਮ ਹੋ ਜਾਂਦੀ। ਘੰਟੇ ਤ੍ਰੈ, ਲਾਸ਼ਾਂ ਇੱਕ, ਕੋਈ 6ਵੇਂ ਮੀਲ ਤੋਂ, ਕੋਈ 7ਵੇਂ ਮੀਲ ਤੋਂ, ਕੋਈ 8ਵੇਂ ਮੀਲ ਤੋਂ। ਕਸਮ ਏ ਹਜ਼ਰਤ ਅੱਬਾਸ ਦੇ ਅਲਮ ਦੀ, ਦੋ ਉਹ ਨੇ ਜਿਹੜੇ ਨਵਾਂ ਮੀਲਾਂ ਚ ਲੱਥੇ ਹੀ ਨਹੀਂ, ਬੜੀ ਦੂਰ ਲੱਥੇ। ਵੱਡਿਆਂ ਤੇ ਸਾਰਿਆਂ ਨੂੰ ਪਤਾ ਹੈ ਉਹ ਕੌਣ ਨੇ, ਬੱਚੇ ਜਾਣ ਨਹੀਂ ਪਤਾ। ਇਹ ਜਨਾਬੇ ਜ਼ੈਨਬ ਦੇ ਪੁੱਤਰ, ਬੜੀ ਦੂਰੋਂ ਆਵਾਜ਼ ਆਈ, ਮਾਮਾ ਸਾਡੀ ਅੰਮਾ ਨੇ ਆਖਿਆ ਹੈ ਸਨ ਦੁੱਧ ਦਾ ਹੱਕ ਬਖਸ਼ੇ, ਅਸੀਂ ਅਕਬਰ ਦੀ ਜਾਗੀਰ ਤੋਂ ਬਾਹਰ। ਕਿਉਂਕਿ ਬੀਬੀ ਪਾਕ ਫਰਮਾਇਆ ਹੀ ਕਿ ਅੱਬਾਸ ਦੇ ਦਾਦ ਕੇ ਹਾਸ਼ਮੀ ਨੇ, ਨਾਨਕੇ ਨਹੀਂ, ਅਕਬਰ ਦੇ ਦਾਦ ਕੇ ਹਾਸ਼ਮੀ ਨੇ, ਨਾਨਕੇ ਨਹੀਂ, ਕਾਸਮ ਦੇ ਦਾਦ ਕੇ ਹਾਸ਼ਮੀ ਨੇ,
ਨਾਨਕੇ ਨਹੀਂ, ਤੁਸੀਂ ਉਹ ਜਿਨ੍ਹਾਂ ਦੇ ਦਾਦਕੇ ਵੀ ਆਸ਼ਮੀ ਨੇ ਤੇ ਨਾਨਕੇ ਵੀ ਆਸ਼ਮੀ ਨੇ। ਕੋਈ ਫਰਕ ਪਾਇਆ ਹੈ? ਇਹ ਮਾਂ ਆਖਿਆ, ਉੱਥੋਂ ਹੁਣ ਆਵਾਜ਼ ਆਈ, ਮਾਮਾ ਅੰਮਾ ਨੇ ਆਖਿਆ ਹੁਣ ਰਾਜ਼ੀ ਹੋ ਜਾ। ਇਸ ਤਰ੍ਹਾਂ ਭੈਣ ਵੀਰਾ ਇਕੱਠੇ ਬੈਠੇ ਹਨ। ਇਸ ਤਰ੍ਹਾਂ ਤੁਹਾਡੇ ਚੋਂ ਇੱਕ ਬੰਦਾ ਵੀ ਇਹ ਗੱਲ ਨਾ ਸਮਝਿਆ ਤੇ ਨਾ ਰੁਨਾ ਹੈ, ਜਿਸ ਭੈਣ ਦਾ ਵਿਰਾ ਚੰਦ ਘੰਟਿਆਂ ਦਾ ਮਹਿਮਾਨ ਹੋਵੇ ਉਹ ਅੱਖੀ ਤੋਂ ਦੂਰ ਤੇ ਨਹੀਂ ਨਾ। ਉੱਥੋਂ ਜੇ ਮੇਰੇ ਇਮਾਮ ਦੀਆਂ ਕੰਨਾਂ ਚ ਆਵਾਜ਼ ਆਈ ਹੈ ਨਾ, ਮੇਰੇ ਆਕਾ ਨੇ ਕੋਸ਼ਿਸ਼ ਕੀਤੀ ਹੈ ਕਿ ਮੈਂ ਖੇਮੇ ਚੋਂ ਨਿਕਲ ਵੀ ਜਾਂ, ਬਣਿਆਂ ਦੀਆਂ ਲਾਸ਼ਾਂ ਵੀ ਲੈ ਆਵਾਂ ਤੇ ਮੇਰੀ ਭੈਣ ਨੂੰ ਪਤਾ ਵੀ, ਯਾਨੀ ਕਿ ਅੱਜ ਕਰਕੇ ਨਾ ਤੇਜ਼ ਨਿਕਲਣ ਲੱਗੇ। ਅਜੇ ਇਮਾਮ ਹੁਸੈਨ ਅਲੈਹਿਸ ਸਲਾਮ ਖੇਮੇ ਦੇ ਦਰ ਤੋਂ ਬਾਹਰ ਕਦਮ ਨਹੀਂ ਰੱਖਿਆ ਜੇ ਭੈਣ ਸਾਹਮਣੇ ਆ ਗਈ। ਫਰਮਾਇਆ, ਨਾ ਮੇਰਾ ਕੋਈ ਕਰਬਲਾ ਚ ਆਪਣਾ ਕੰਮ ਹੈ, ਨਾ ਮੇਰਾ ਕੋਈ ਸ਼ਾਮ ਚ ਆਪਣਾ ਕੰਮ ਹੈ। ਮੈਂ ਤੇ ਤਰੇ ਤਰੇ ਮਹੀਨੇ ਸਿੱਖਦੀ ਰਹਿੰਦੀ ਆਸ ਵੀ ਕਦਣ ਉਹ ਰਾਤ ਆਵੇ ਜਿਹਦੇ ਚੰਨ ਨਾ ਹੋਵੇ ਤੇ ਮੈਂ ਮਾਂ ਦੀ ਕਬਰ ਤੇ ਜਾਵਾਂ। ਇਹ ਤੇਰੇ ਮਿਸ਼ਨ ਵਾਸਤੇ ਤੇ ਟੁਰੀ ਖੈਮੇ ਤੋਂ ਬਾਹਰ ਕਦਮ ਤਾਂ ਰੱਖਣਾ ਹੀ, ਮੈਨੂੰ ਪਹਿਲੇ ਦੱਸ ਲੱਥਾ ਕੌਣ ਹੈ, ਤਿੰਨ ਬੁਲਾਇਆ ਕਹਿ, ਮੈਂ ਤੇਰੇ ਹਰ ਅੰਦਾਜ਼ ਤੋਂ ਵਾਕਫ ਹਾਂ, ਨਾ ਸਾਰੀ ਜ਼ਿੰਦਗੀ ਇਤਨਾ ਜਲਦੀ ਤੂੰ ਉੱਠਿਆ, ਨਾ ਇਤਨਾ ਤੇਜ਼ ਟੁਰਿਆ, ਉੱਠਣ ਦੀ ਤੇ ਤੇਜ਼ ਟੁਰਨ ਦੀ ਵਜ੍ਹਾ ਦੱਸ। ਇਮਾਮ ਹੁਸੈਨ ਥੋੜ੍ਹਾ ਜਿਹਾ ਮੂੰਹ ਇਸ ਪਾਸੇ ਫੇਰਿਆ, ਜਲਦੀ ਜਲਦੀ ਅਥਰੂ ਪੂਜੇ ਕਿ ਭੈਣ ਮੈਂ ਰੋਂਦਿਆਂ ਵੇਖੇ ਤੇ ਅੰਜ ਨਾ ਹੱਥ ਦਾ ਇਸ਼ਾਰਾ ਮੂੰਹ ਇੱਥੇ ਰੱਖਿਆ, ਹੱਥ ਦਾ ਇਸ਼ਾਰਾ ਕਰਕੇ ਆਉਂਦੇ ਨੇ, ਭੈਣ ਤੂੰ ਇੱਥੇ ਹੀ ਖਲੋ, ਮੈਨੂੰ ਕੋਈ ਜ਼ਰੂਰੀ ਕੰਮ ਹੈ, ਮੈਂ ਤੈਨੂੰ ਆ ਕੇ ਦੱਸਣਾ। ਇਮਾਮ ਹੁਸੈਨ ਚਾਹੁੰਦੇ ਕੀ ਨੇ ਕਿ ਪੁੱਤਰਾਂ ਦੀ ਮੌਤ ਭੈਣ ਨੂੰ ਮੈਂ ਨਾ ਦੱਸਾਂ। ਕਿਉਂ? ਹਾਜ਼ਰਾ ਨਿਸ਼ਾਨ ਵੇਖਿਆ ਆਈ ਤੇ ਮਰ ਗਈ ਆ ਹੀ, ਤੇ ਇਹਦੇ ਤੇ ਦੋਵੇਂ ਮਾਰੇ ਗਏ, ਕੋਈ ਹੋਰ ਦੱਸੇ ਮੈਂ ਨਾ ਦੱਸਾਂ। ਇਮਾਮ ਇਹ ਚਾਹੁੰਦੇ। ਕਿਤਨਾ ਰੋ ਗਏ ਮੇਰੇ ਅੰਦਾਜ਼ੇ ਤੂੰ ਇਹ ਗੱਲ ਬਹਿਰੇ, ਲਾ ਇਲਾਹ ਇਲੱਲਾ ਮੁਹੰਮਦ ਰਸੂਲਲ੍ਲਾ ਅਲੀ ਨੂੰ ਇਲਾ ਜਿਸੇ ਵੇਖਿਆ ਨਾ ਜਨਾਬ ਜ਼ੈਨਬ ਨੇ ਕਿ ਬਿਰਾਹ ਮੇ ਤੋਂ ਪੁੱਤਰਾਂ ਦੀ ਮੌਤ ਛੁਪਾਉਂਦਾ ਹੈ, ਅਲੀ ਦੀ ਸ਼ਰਮਾਂ ਤੇ ਹਯਾਵਾਂ ਦੀ ਮਾਲਕ ਧੀ ਜ਼ਿੰਦਗੀ ਚ ਪਹਿਲੀ ਵਾਰੀ, ਇਸ ਲਫ਼ਜ਼ ਤੇ ਧਿਆਨ ਕਰਨਾ ਹੈ, ਜ਼ਿੰਦਗੀ ਚ ਪਹਿਲੀ ਵਾਰੀ ਆਪਣੇ ਸੱਜੇ ਹੱਥ ਦੀਆਂ ਉਂਗਲੀਆਂ ਬਿਰਾਹ ਦੇ ਇੱਥੇ ਮੋਢੇ ਤੇ ਰੱਖੀਆਂ ਤੇ ਰੱਖ ਕੇ ਆਂਦੀ ਇਹ ਮਰਜ਼ੀ ਆਪਣੀ ਕਰ, ਮਗਰ ਇੱਕ ਵਾਰੀ ਮੈਨ ਪਹਿਚਾਣ, ਮੈਂ ਹਾਜ਼ਰਾ ਨਹੀਂ ਮੈਂ ਜ਼ੈਨਬ ਹਾਂ। ਕੌਣ ਲੱਥਾ? ਚੀਖ ਨਿਕਲ ਗਈ ਮਜ਼ਲੂਮ ਦੀ। ਫਰਮਾਇਆ, ਮੈਂ ਕਰੋੜ ਹਾਜ਼ਰਾ ਤੇਰੇ ਤੋਂ ਕੁਰਬਾਨ ਕਰਾਂ, ਜੇ ਜ਼ਰੂਰੀ ਪੁੱਛਣਾ ਹੀ ਨਾ ਤੇ ਤੇਰੀ ਨਸਲ ਮੁੱਕ ਗਈ ਹੈ। ਤਿੰਨ ਅੰਮਾ ਆਖਣ ਵਾਲਾ ਕੋਈ ਨਹੀਂ, ਵਿਖਾਓ ਖਾ ਮੈਨੂੰ ਕੋਈ ਦੁਨੀਆਂ ਤੇ ਏਡੇ ਹੌਸਲੇ ਵਾਲੀ ਮਾਂ। ਮਾਵਾਂ ਭੈਣਾਂ ਹੀ ਨੇ ਨਾ ਪਿੱਛੇ ਸਾਰੀਆਂ ਬੈਠੀਆਂ, ਉਹ ਸਾਨੂੰ ਵੀ ਤੇ ਮਾਵਾਂ ਹੀ ਜਨਮ ਦਿੱਤਾ ਹੈ ਨਾ। ਆਓ ਖਾਂ ਕਦੀ ਮੈਨੂੰ ਐਸਾ ਮੌਕਾ ਵਿਖਾਓ, ਮੈਨੂੰ ਕੋਈ ਬੜੀ ਵੱਡੀ ਪਰਦੇਦਾਰ ਮਾਂ ਵਿਖਾਓ ਤੇ ਉਹ ਨਾ ਕਹੋ ਤੇਰਾ ਪੁੱਤਰ ਉਹ ਮਰ ਗਿਆ, ਮੈਂ ਵੇਹਨਾ ਉਹਦਾ ਪਰਦਾ ਕਿਵੇਂ ਰਹਿੰਦਾ ਹੈ। ਹੁਸੈਨ ਪਿਆ ਦੇ ਤੇਰੀ ਨਸਲ ਮੁੱਕ ਗਈ ਹੈ। ਤਿੰਨ ਅੰਮਾ ਆਖਣ ਵਾਲਾ ਕੋਈ ਨਹੀਂ ਰਿਹਾ, ਮੇਰੇ ਚਾਚੇ ਜਾਫਰ ਤਯਾਰ ਦਾ ਦਰਵਾਜ਼ਾ ਬੰਦ ਹੋ ਗਿਆ ਹੈ।
ਕਸਮੇ ਪੈਦਾ ਕਰਨ ਵਾਲੇ ਦੀ ਉਹ ਮੋਜੀਆਂ ਵਾਲੇ ਸਾਈ ਰਾਤ ਬਹਿ ਕੇ ਰੋਣ ਵਾਲੇ ਆਓ ਆਪਣਾ ਰੁਮਾਲ ਲੈ ਕੇ ਬਿਰਾ ਦੇ ਅਥਰੂ ਪੂਜ ਕੇ ਆਂਦੀਏ ਨਾ ਰੋ ਮੈਂ ਆਂਦੇ ਹੀ ਇਸ ਵਾਸਤੇ ਆਣ ਮੇਰੀ ਮੁੱਕ ਜਾਏ ਤੇਰੀ ਬਚ ਜਾਏ ਫਰਮਾਇਆ ਅੱਛਾ ਮੈਂ ਹੁਣ ਪੁੱਛ ਲਿਆ ਹੀ ਨਾ ਤੇ ਮੇਰਾ ਰਾਹ ਛੋ ਮੈਂ ਬਣਿਆ ਨਹੀਂ ਲਾਸ਼ ਮੈਂ 33 ਸਾਲ ਦੀ ਜ਼ਾਕਰੀ ਇਸ ਜੁਮਲੇ ਤੋਂ ਕੁਰਬਾਨ ਕਰਾਂ ਇਹ ਅਤਾ ਹੁੰਦੀ ਹੈ ਆਲੇ ਮੁਹੰਮਦ ਹਿੱਸਾ ਦਿੰਦੇ ਇਹ ਤਾਕਤ ਨਾਲ ਨਹੀਂ ਹੁੰਦਾ ਕੋਈ ਆਪਣੀ ਪਾਵਰ ਨਹੀਂ ਹੁੰਦੀ ਅੱਜ ਬਿਰਾਹ ਦੇ ਪਾਸੇ ਵੇਖ ਕੇ ਆਉਂਦੇ ਤੇਰੇ ਮੇਰੇ ਚ ਵੱਡਾ ਕੌਣ ਹੈ ਇਮਾਮ ਹੁਸੈਨ ਫਰਮਾਇਆ ਮੈਂ ਤੇਰਾ ਵੱਡਾ ਬਿਰਾ ਤੂੰ ਮੇਰੀ ਛੋਟੀ ਭੈਣ ਫਰਮਾਇਆ ਜਿਸ ਬਾਪ ਨਾ ਹੋਵੇ ਤੇ ਵੱਡਾ ਬਿਰਾ ਇਮਾਮ ਫਰਮਾਉਂਦੇ ਨੇ ਪਿਓ ਦੀ ਜਾ ਫਰਮਾਇਆ ਮਦੀਨੇ ਤੋਂ ਲੈ ਕੇ ਤੇ ਹੁਣ ਤੱਕ ਹਰ ਕਦਮ ਤੇ ਤੂੰ ਪੁੱਛਦਾ ਆਇਆ ਹੈ ਸਕੀਨਾ ਕਿਵੇਂ ਰਾਜ਼ੀ ਹੈ ਸਕੀਨਾ ਕਿਵੇਂ ਰਾਜ਼ੀ ਹੈ ਤੇ ਮੇਰੇ ਵੀ ਪਿਓਾਂ ਦੀ ਜਾ ਮਗਰ ਮੇਰਾ ਹੌਸਲਾ ਵੇਖ ਤੂੰ ਸਕੀਨਾ ਨੂੰ ਪੁੱਛਦਾ ਰਿਹਾ ਕਿਵੇਂ ਰਾਜ਼ੀ ਹੈ ਮੈਂ ਮਦੀਨੇ ਤੋਂ ਲੈ ਕੇ ਹੁਣ ਤੱਕ 3 ਪੁੱਛਦੀ ਆਈ ਹਾਂ ਹੁਸੈਨ ਤੂੰ ਕਿਵੇਂ ਰਾਜ਼ੀ ਹੈ ਹੁਸੈਨ ਤੂੰ ਕਿਵੇਂ ਰਾਜ਼ੀ ਹੈ ਹੁਸੈਨ ਤੂੰ ਕਿਵੇਂ ਰਾਜ਼ੀ ਹੈ ਇੱਥੇ ਨਾ ਤਕਲੀਫ ਹੋਵੇਗੀ ਜਿਸ ਬੰਦੇ ਨੂੰ ਸਮਝ ਆ ਗਈ ਤੇ ਉਹਦੀ ਹੰਝ ਨਾ ਆਈ ਦੁੱਖ ਲੱਗੇਗਾ ਫਿਰ ਮੈਂ ਸਾਰੀ ਜ਼ਿੰਦਗੀ ਮੈਂ ਪੁੱਛਦੀ ਰਹੀ ਹਾਂ ਕਿਵੇਂ ਰਾਜ਼ੀ ਹੈ ਅੱਜ 1 ਦਿਨ ਦਾ ਮਹਿਮਾਨ ਹੈ ਵੱਡਾ ਬਿਰਾ ਹੈ ਪਿਓਾਂ ਦੀ ਜਾਂ ਹੈ 1 ਵਾਰੀ ਚ ਅੱਜ ਮੈਨੂੰ ਵੀ ਪੁੱਛ ਖਾਂ ਕਿ ਬਹਿਣ ਤੂੰ ਕਿਵੇਂ ਰਾਜ਼ੀ ਹੈ ਇਮਾਮਾਂ ਦਾ ਦੱਸ ਮੇਰੀ ਮੋਸਨਾ ਬਹਿਣ ਕਿਵੇਂ ਰਾਜ਼ੀ ਹੈ ਮੇਰੀ ਸੈਣਾ ਦੀ ਆ ਮੇਰੇ ਸਿਰ ਤੇ ਕੀ ਹੈ ਇਮਾਮ ਫਰਮਾਇਆ ਮੇਰੀ ਮਾਂ ਜ਼ਹਰਾ ਦੀ ਚਾਦਰ ਫਰਮਾਇਆ ਮੈਂ ਇਸ ਚਾਦਰ ਦੀ ਕਸਮ ਹੈ ਮੈਂ ਇੰਜ ਰਾਜ਼ੀ ਹਾਂ ਜਿੱਥੇ ਲਹਿ ਗਏ ਉੱਥੇ ਪੈ ਰਹਿਣ ਜਿਹੜਾ ਵਕਤ ਮੇਰੇ ਪੁੱਤਰਾਂ ਦੀਆਂ ਲਾਸ਼ਾਂ ਤੇ ਖਰਚ ਕਰਨਾ ਹੀ ਨਾ ਉਹ ਹੀ ਵਕਤ ਮੇਰੇ ਸਾਹਮਣੇ ਬਹੁ ਮੈਂ ਤੇਰਾ ਰੱਜ ਕੇ ਇਹ 2 ਲਾਸ਼ਾਂ ਇਮਾਮ ਨੇ ਨਹੀਂ ਚਾਹੀਆਂ ਤੇ 1 ਲਾਸ਼ ਹਜ਼ਰਤ ਅੱਬਾਸ ਦੀ ਨਹੀਂ ਚਾਹੀ ਮਗਰ ਆਉਣ ਮੁਹੰਮਦ ਦੀਆਂ ਲਾਸ਼ਾਂ ਤੇ ਗਏ ਹੀ ਨਹੀਂ ਅੱਬਾਸ ਦੀ ਲਾਸ਼ ਤੇ ਗਏ ਜਿਸੇ ਗਏ ਨੇ ਤੇ ਬਾਜ਼ੂ ਤੇ ਪਹਿਲੇ ਕੱਟੇ ਗਏ ਹਾਂ ਇੱਥੇ ਨਾ ਇਹ ਸਰ ਰੱਖਿਆ ਅੱਬਾਸ ਦਾ ਤੇ ਫਰਮਾਇਆ ਅੱਬਾਸ 1 ਵਾਰੀ ਅੱਖੀ ਖੋਲ ਫਰਮਾਇਆ ਮੈਨ ਇੱਥੇ ਗੁਰਦ ਲੱਗਾ ਤੇ ਉਹ ਖੂਨ ਜਿਹੜਾ ਹੈ ਨਾ ਮੇਰੀਆਂ ਅੱਖਾਂ 'ਚ ਆ ਗਿਆ ਫਰਮਾਇਆ ਇੱਥੋਂ ਮਾਂ ਦਾ ਰੁਮਾਲ ਕੱਢਿਆ ਇਸ ਤਰ੍ਹਾਂ ਨਾ ਦੋਵਾਂ ਅੱਖਾਂ 'ਚੋਂ ਖੂਨ ਸਾਫ ਕੀਤਾ ਹੈ ਫਰਮਾਇਆ ਹੁਣ ਜ਼ਰਾ ਮੇਰੇ ਲੋ ਵੇਖ ਅੱਬਾਸ ਅੱਖੀ ਬੰਦ ਕਰ ਲਿਆ ਇਮਾਮ ਹੁਸੈਨ ਫਰਮਾਇਆ ਪਹਿਲਾਂ ਤੂੰ ਆਖਿਆ ਮੇਰੀਆਂ ਅੱਖਾਂ 'ਚ ਖੂਨ ਹੈ ਉਹ ਮੈਂ ਸਾਫ ਕੀਤਾ ਹੈ ਹੁਣ ਮੁੜ ਬੰਦ ਕਿਉਂ ਕਰ ਲਈਆਂ ਨਹੀਂ ਫਰਮਾਇਆ ਮੈਨ ਕਸਮ ਹੈ ਤੇਰੀ ਮਾਂ ਦੀ ਮੇਰੇ ਕੋਲੋਂ ਤੇਰੀ ਹਾਲਤ ਵੇਖਣੀ ਨਹੀਂ ਉਹ ਚਿਹਰਾ ਹੀ ਨਹੀਂ ਰਿਹਾ ਜਿਹੜਾ ਮੈਂ ਖੈਮਿਆਂ ਛੱਡ ਕੇ ਆਇਆ ਮੈਂ 1 ਵਾਰੀ ਜ਼ਰਾ ਅੱਖਾਂ ਖੋਲੇ ਨਾ ਮੇਰੇ ਕੋਲ ਇੱਕ ਸੁਨੇਹਾ ਹੈ ਉਹ ਲੈ ਲੈ ਫਰਮਾਇਆ 1 ਸਰਕਾਰੇ ਵਫਾ ਨੇ ਕੌਣ ਕਦਰ ਕਰੇਗਾ ਥਕਾਵਟ ਹੋ ਸਕਦੀ ਹੈ ਮੁਹੱਬਤ ਤੇ ਹੈ ਮੁਹੱਬਤ ਤੋਂ ਮੈਂ ਇਨਕਾਰ ਤੁਹਾਡੀ ਥਕਾਵਟ ਹੋ ਸਕਦੀ ਹੈ ਜਗਰਾਤਾ ਸਾਰੀ ਰਾਤ ਅੱਛਾ ਜਿਸੇ ਅੱਬਾਸ ਅੱਖੀ ਖੋਲੀਆਂ ਨਾ ਇਮਾਮ ਹੁਸੈਨ ਅਲੈਹਿ ਸਲਾਮ ਹੈ ਜਿਹੜੇ 2 ਹੱਥ ਨੇ ਨਾ ਇਹ ਇੱਥੇ ਰੱਖੇ ਨੇ ਤੇ ਰੱਖ ਕੇ ਆਉਂਦੇ ਅੱਬਾਸ ਤੇਰਾ ਸ਼ੁਕਰੀਆ
عباس تیرا شوہر کس گل فرمایا پتر تے تم ہی علی دے ایڑے ایڑے اوکھے وقت آئے نے میں جو آکھیا ہے منے تیرا شکر آ میں تین خیمے لے جا فرمایا تو امام ہے ساری زندگی میں مندا رہا تو منواندا رہا الحمدللہ میرا روزہ توڑ چڑھ گیا مگر ایک چھوٹی جی گزارش ہاتھ میرے کوئی نہیں جڑے میں تیرے پیراں تے رکھاں ایک واری ذرا پیر اگے کرے نا میں تیرا منہ چوماں فرمایا پیر کیوں چومنا ہے تو میرا منہ چوماں کون بندہ ہے جیدہ دل ماتم تے ہے طبیعت ماتم تے پھر جملہ تے ماتم جیسے کہنا ایتھو چوم یا ایتھو چوم اسے نا اپنا سر زمین تے مار کے آندا ہے میں ایتھو نہیں چوم سکدا ایتھو زینب چوم دی ہے میں تیرا پیر چ امام کیا چاہتا میرا سینہ چ اے آن سارے چلایا نا آنج اے ایتھو امام حسین نو عباس پہ چومدے نے تے جڑا ایتھو سارے نا عباس دا او جتے زخم آئی اوتھو حسین پہ چومدے اکھے آ ہن میں تین لے چلا فرمایا چاہے ایک گزارش ہے سوال ہے او دا جواب دیو تے پھر اپنی مرضی کرو تساں ہن کتنی دیر بعد شہید ہونا ہے فرمایا عباس تیرے تے اکبر دے بعد سا اوکھے نے صرف ہن او دا وقت پیا وینا او دی ڈاک دا انتظار ہے او دا سنیہا کیڑے ویلے آوے زندگی دا تے لطف کوئی نہیں بس تیاریاں تو حوض کوثر تے پہنچے گا تے پیچھے میں بھی آ جاؤں گا فرمایا چاہ جس وی تساں شہید ہونا ہے تہاڈی لاش بھی کسے چاڑی ہے تھوڑے بندے سمجھے نے تہاڈی لاش بھی کسے چاڑی ہے فرمایا نہیں میرا ہونا ہی کوئی نہیں تے فرمایا من 32 سال اپنیاں منوائیاں نہیں ماں دے خالی ولن دا واسطہ ہی ایک میری من لے جے تیری کسے نہیں چاہنی تے میری بھی اتھے ہی پئی رہا اے وجہ آئی کہ حضرت عباس دی لاش کہ حضرت عباس خود آکھیا مگر ایک کربلا دا او شہید بھی ہے جن امام حسین دو باری چاہے سارے ان پتا ہے علی اصغر قیامت والے دن سنی شیعہ علماء میرے نال دن رکھ لین میں کتاباں لے آنا ایتھے موجیاں لے آکھن جس بیٹھک جو آکھن میں آ جانا دوہاں گھراں اے روایت لکھی ہے سنی علماء بھی شیعہ علماء کہ جڑا جنت دا دروازہ ہے نا او رسول دی دھی کھولنا اس سے وجہ تو آکھیا جاندہ ہے خاتون جنت یعنی کہ جنت دا دروازہ کھول میں پڑھے آئے کہ جسے بی بی دروازہ کھولنا ہے تے بہرانا ہے دروازے وچ اس سے آواز قدرت آئے گی محمد دھی تیری ہے یہ ناک اگے ہی قیامت آئی ہے ایتھے نہ بوے
ਜਿਵੇਂ ਰਾਜ਼ੀ ਹੁੰਦੀ ਹੈ ਨਾ, ਜਿਵੇਂ ਰਾਜ਼ੀ ਹੁੰਦੀ ਹੈ। ਮੈਂ ਅੱਲਾ ਵਾਅਦਾ ਕਰਨਾ, ਮੈਂ ਇਹਦੀ ਹਰ ਗੱਲ ਮੰਨਣ ਨੂੰ ਤਿਆਰ ਹਾਂ। ਇਹ ਨਾਕ ਇੱਥੇ ਨਾ ਪਵੇ। ਉਸੇ ਮੁਹੰਮਦ ਆਖਣ ਦੇ ਅੱਲਾ ਪਿਆਂਦਾ ਹੈ, ਜੋ ਮਨਵਾਣਾ ਹੀ ਮਨਵਾ, ਇੱਥੇ ਨਾ ਪਾਓ। ਉਸੇ ਆਖੇਗੀ, ਬਾਬਾ ਅੱਲਾ ਨਾਲ ਇੱਕ ਗੱਲ ਕਰੋ ਕਿ ਮੇਰੇ ਸਵਾਲ ਦਾ ਮੈਨੂੰ ਜਵਾਬ ਚਾਹੀਦਾ ਹੈ। ਹੁਸੈਨ ਬੈਤ ਨਾ ਹੀ ਕਰਦਾ, ਅਕਬਰ ਬੈਤ ਨਾ ਹੀ ਕਰਦਾ, ਕਾਸਮ ਬੈਤ ਨਾ ਹੀ ਕਰਦਾ। ਅੰਜ ਬੀਬੀ ਆਪਣੇ ਬੁਰਕੇ ਚੋਂ ਅਸਗਰ ਦਾ ਚੋਲਾ ਕੱਢ ਕੇ ਆਖਸੀ, ਇਹਨੂੰ ਪੁੱਛ ਮੇਰੇ ਅਸਗਰ ਨੂੰ ਇਹਨਾਂ ਕਿਉਂ ਨਾ ਕੀ ਜੁਰਮ ਆਈ ਮੇਰੇ ਪੋਤਰੇ ਦਾ। ਕਸਮ ਕੁਰਾਨ ਦੀ, ਏਡੇ ਜ਼ੁਲਮ ਦਾ ਤੀਰ ਲੱਗਾ ਮਾਸੂਮ ਉਤੇ। ਇਮਾਮ ਹੁਸੈਨ ਦੀ ਕਲਾਈ ਚ ਤੀਰ ਆ ਗਿਆ, ਵਰਨਾ ਜਿਹਦੇ ਤੀਰ ਜਾਣਾ ਆਈ ਜਨਾਜ਼ਾ ਅਸਗਰ ਦਾ ਨਾ ਜਾ। ਉਤੇ ਇਮਾਮ ਦੀ ਤਾਕਤ ਅੱਗੇ ਰੋਕ ਲਿਆ ਨਾ, ਕਿਉਂਕਿ ਇੱਥੋਂ ਤੀਰ ਨਿਕਲਿਆ ਇੱਥੇ। ਥੋੜ੍ਹਾ ਜਿਹਾ ਖੂਨ ਹੱਥਾਂ 'ਤੇ ਆਇਆ, ਨਾ ਆਸਮਾਨ ਜਲਿਆ ਨਾ ਜ਼ਮੀਨ ਜਲਿਆ। ਹਜ਼ਰਤ ਅਨੀਸ ਅਲੈਰਾਮਾ ਨੇ ਲਿਖਿਆ, ਇਨਕਾਰ ਆਸਮਾਂ ਕੋ ਰਾਜ਼ੀ ਜ਼ਮੀਨ ਨਹੀਂ, ਅਸਗਰ ਤੇਰੇ ਖੂਨ ਕਾ ਟਿਕਾਣਾ। ਹਰ ਬੰਦਾ ਮੇਰੇ ਲੋ ਵੇਖਿਆ, ਮੈਂ ਥੋੜ੍ਹਾ ਜਿਹਾ ਪੜ੍ਹਨਾ, ਰੋ ਲਿਆ ਤੂੰ ਸਾਹਿਬ ਹੱਥੋਂ ਗਈ, ਇਹ ਐਂ ਲੱਗੇ ਨਾ ਮੂੰਹ 'ਤੇ ਮਲਣਾ। ਉਸੇ ਸੱਜੇ ਮੋਢੇ ਨਾਲੋਂ ਜਨਾਬੇ ਬਤੂਲ ਦੀ ਆਵਾਜ਼ ਆਈ, ਹੁਸੈਨ ਮੈਂ ਬਕੀਏ 'ਚੋਂ ਆਈ ਹਾਂ, ਅੱਗੇ ਅਕਬਰ ਦਾ ਮਲਿਆਈ, ਇਹ ਮਿਨ ਦੇ ਮੈਂ ਆਪਣੇ ਵਾਲਾਂ ਨੂੰ ਮਲ ਲਿਆ। ਫਰਮਾਇਆ ਮਾਂ ਵਾਲਾਂ ਨੂੰ ਕਿਉਂ ਮਲਦੇ ਹੋ? ਫਰਮਾਇਆ ਇਹੋ ਵਾਲ ਖੋਲ ਕੇ ਤੇ ਜਿਹੜੇ ਰੋਣਗੇ ਨਾ ਤਿੰਨ, ਉਹਨਾਂ ਦੀ ਮੈਂ ਬਖਸ਼ਿਸ਼ ਕਰਵਾਵਾਂਗੀ। ਦਿਹਾੜ ਛੇਵੇਂ ਇਮਾਮ ਤੋਂ, ਜਿਵੇਂ ਤੁਸੀਂ ਮੋਮਨੀਨ ਰਵਾਇਤ 'ਤੇ ਬਹਿਸ ਨਾ ਕਰਦੇ ਬਈ ਇਸ ਤਰ੍ਹਾਂ ਨਹੀਂ ਯਾਰ, ਰਵਾਇਤ ਇਸ ਤਰ੍ਹਾਂ ਹੈ, ਇਸ ਤਰ੍ਹਾਂ ਜ਼ਾਕਰ ਕਿਉਂ ਪੜਿਆ ਇਸ ਤਰ੍ਹਾਂ। ਇੰਜ ਤ੍ਰੈ ਮੋਮਨ ਮਦੀਨੇ 'ਚ ਬੈਠੇ ਆਣ, ਛੇਵੇਂ ਇਮਾਮ ਦਾ ਦੌਰ ਹੈ ਅਤੇ ਸਰਕਾਰ ਦਾ ਮਹਿਮਾਨ ਖਾਨਾ ਹੈ। ਮੈਂ ਹਜ 'ਤੇ ਗਿਆ, ਉਸ ਮੈਂ ਉਹਦੀ ਜ਼ਿਆਰਤ ਕੀਤੀ ਹੈ, ਮੌਜੂਦ ਹੈ ਹੁਣ ਮੇਰੀ ਦੋ ਮੰਜ਼ਿਲਾ। ਅੱਛਾ, ਉੱਥੇ ਨਾ ਬਹਿ ਕੇ ਤੋਂ ਪਏ ਆਖਣ ਕਿ ਇਮਾਮ ਹੁਸੈਨ ਦਾਵੀ ਵਾਲੇ ਦਿਨ ਹਜ਼ਰਤ ਅੱਬਾਸ ਦੀ ਲਾਸ਼ 'ਤੇ ਬੜੇ ਔਖੇ ਹੋਏ। ਦੂਸਰੇ ਕਿਹਾ ਨਹੀਂ ਅਲੀ ਅਕਬਰ ਦੀ ਲਾਸ਼ 'ਤੇ। ਤੀਸਰੇ ਕਿਹਾ ਜਨਾਬੇ ਕਾਸਮ ਦੀ ਲਾਸ਼ 'ਤੇ। ਅੱਜ ਨਾ ਇਮਾਮ ਰੋਂਦੇ ਬਾਹਰ ਆਏ, ਉਹਨਾਂ ਕਿਹਾ ਵਾਰਸ ਮੈਂ ਹਾਂ। ਆਖੋ ਤੇ ਮੈਂ ਦੱਸਾਂ ਮੇਰਾ ਦਾਦਾ ਸਭ ਤੋਂ ਔਖਾ ਕਿੱਥੇ। ਮੋਮਨ ਪਿੱਟਣ ਲੱਗ ਪਿਆ, ਉਹਨਾਂ ਕਿਹਾ ਮੌਲਾ ਦਾ ਤੋਂ ਬਿਹਤਰ ਕੌਣ ਗਿਆ? ਸਰਕਾਰ ਫਰਮਾਇਆ ਮੇਰਾ ਦਾਦਾ ਦਾਵੀ ਵਾਲੇ ਦਿਨ ਸਭ ਤੋਂ ਔਖਾ ਹੋਇਆ ਅਲੀ ਅਸਗਰ ਦੀ ਆਖੇ ਮੌਲਾ ਉੱਥੇ ਛੋਟੇ ਆਣ। ਫਰਮਾਇਆ ਜਿਤਨਾ ਛੋਟਾ ਹੀ ਮੇਰੇ ਦਾਦੇ ਨੂੰ ਉਤਨਾ ਔਖਿਆ ਕੀਤਾ। ਫਰਮਾਇਆ ਮੌਲਾ ਜ਼ਰਾ ਸਮਝਾ ਦਿਓ, ਸਾਨੂੰ ਸਮਝ ਨਹੀਂ ਆਈ। ਸਰਕਾਰ ਫਰਮਾਇਆ ਮੈਂ ਸਮਝਾਉਣਾ, ਸਿਵਾਏ ਆਉਣ ਤੇ ਮੁਹੰਮਦ ਦੇ ਹਰ ਸ਼ਹੀਦ ਆਖਰੀ ਸਾਹ ਮੇਰੇ ਦਾਦੇ ਦੇ ਜ਼ਾਨੂ 'ਚ ਲਿਆ। ਕਿਉਂਕਿ ਸ਼ਰੀਅਤ ਦਾ ਹੁਕਮ ਹੈ ਜਿਹੜਾ ਮਰਨ ਵਾਲੇ ਕੋਲ ਹੋਵੇ ਉਹਦੇ ਮੂੰਹ 'ਚ ਥੋੜ੍ਹਾ ਥੋੜ੍ਹਾ ਪਾਣੀ ਪਾਵੇ। ਮੇਰੇ ਦਾਦੇ ਕੋਲ ਪਾਣੀ ਕੋਈ ਨਹੀਂ। ਜਿਸੇ ਸ਼ਹੀਦ ਹਿਚਕੀ ਲੈਂਦਾ ਸੀ ਨਾ, ਰੂਹ ਨਿਕਲਦੀ ਹੈ ਆਖਰੀ ਸਾਹ, ਇੱਕ ਝਟਕਾ ਜਿਹਾ ਲੱਗਦਾ ਹੈ, ਉਸੇ ਮੇਰੇ ਦਾਦਾ ਮੂੰਹ ਫੇਰ ਲੈਂਦੇ ਆ ਕਿ ਮੈਂ ਇਹਦੀ ਤਸੀ ਰੂਹ ਨਿਕਲਦੀ ਨਾ ਵੇਖਾਂ। ਛੇਵੇਂ ਇਮਾਮ ਫਰਮਾਉਂਦਾ ਹਰ ਸ਼ਹੀਦ ਦੀ ਵਾਰੀ ਮੇਰਾ ਦਾਦਾ ਕਾਮਯਾਬ ਹੋ ਗਿਆ, ਤੇ ਜਦੋਂ ਅਸਗਰ ਦੀ ਵਾਰੀ ਆਈ ਗੱਲ 'ਚੋਂ ਤੀਰ ਪਕੜਦੇ ਆ। ਅਜੇ ਥੋੜ੍ਹੀ ਜਿਹੀ ਤੀਰ ਦੀ ਚੁੰਝ ਰਹਿੰਦੀ ਆਈ, ਅਸਗਰ ਮੌਤ ਦੀ ਹਿਚਕੀ ਲੈਣ ਲੱਗਾ। ਮੇਰਾ ਦਾਦਾ ਮੂੰਹ ਫੇਰਨ ਲੱਗਾ ਕਿ ਮੈਂ ਪੁੱਤਰ ਦੀ ਤੱਸੀ ਰੂਹ ਨਿਕਲਦੀ ਨਾ ਵੇਖਾਂ। ਅਸਗਰ ਦੋਵੇਂ ਹੱਥ ਪਿਓ ਦੀ ਦਾੜੀ ਤੇ ਰੱਖ ਕੇ ਆਉਂਦਾ, ਮੂੰਹ ਬਾਅਦ ਫੇਰੀ ਮੇਰਾ ਆਖਰੀ ਸਲਾਮ। ਤੇਰੀਆਂ ਭੈਣਾਂ ਤੇ ਧੀਆਂ ਦੇ ਪਰਦੇ ਹੋ, ਅਲੀ ਦੀਆਂ ਧੀਆਂ ਤੁਹਾਡੇ ਤੇ ਰਾਜ਼ੀ ਹੋ। ਆਪਣੇ ਹੀ ਰੋਂਦੇ ਨੇ, ਪਰਾਏ ਕੋਈ ਨਹੀਂ ਰੋਂਦੇ। ਜਿਤਨੀ ਮੁਹੱਬਤ ਹੈ ਉਤਨਾ ਗਮ ਹੈ। ਸ਼ਾਮੀਆਂ ਤੇ ਕੂਫਨ ਦੀਆਂ ਨਜ਼ਰਾਂ ਤੋਂ ਬਚਾ ਕੇ ਖੈਮੇ ਦੇ ਦਰ ਤੇ ਆਏ, ਅਸਗਰ ਦੀ ਅੰਮਾ ਦੇ ਖੈਮੇ। ਰਬਾਬ ਰਬਾਬ ਜੀ ਬਿਸਮਿਲ੍ਲਾ। ਫਰਮਾਇਆ ਜ਼ਰਾ ਮੇਰੇ ਸਾਹਮਣੇ ਹੋਵੇ ਨਾ, ਮੈਂ ਤੇਰਾ ਸ਼ੁਕਰੀਆ ਅਦਾ ਕਰਾਂ। ਕਿਸ ਗੱਲ ਦਾ ਸ਼ੁਕਰੀਆ? ਫਰਮਾਇਆ ਵਾਅਦਾ ਮੇਰਾ ਪੂਰਾ ਹੋਇਆ, ਝੋਲੀ ਤੇਰੀ ਉਜੜ ਗਈ। ਅੱਛਾ ਅੱਛਾ, ਮੇਰਾ ਪੁੱਤਰ ਸ਼ਹੀਦ ਹੋ ਗਿਆ ਤੇ ਫਿਰ ਪਹਿਲੇ ਮੇਰਾ ਸ਼ੁਕਰੀਆ ਅਦਾ ਨਾ ਕਰੋ।
سب تو پہلے اس بہن دا ادا کر جی فجر دی نسل مک گئی ہے، پھر لیلہ دا ادا کر، پھر فروا دا ادا کر، میرا تو چھوٹا ہے۔ امام فرمایا تیرا علیحدہ شکریہ ہے، وہ اور کسے ماں دا نہیں، ہر ماں دے پتر تے یا جہاد واجب آئی یا مستحب آئی، تیرے تے واجب بھی نہ آئی مستحب بھی نہ آئی، میں منگیا بھی نہیں، خود جا کے دیتے ہی۔ رباب جسے میں تیرے پتر تے گل چو تیر کڑے ہے نا، میں انہاں کنا نال سنے آئے، ابراہیم حاجرہ اسماعیل ایک بین پہ اندھیا نا، اور ٹر چلیے زد کوئی نہیں، اسی ہو رہا ہے جناب رباب دوے ہاتھ رکھے نے حسین نے قدماں تے، تے بیبیاں دی شرمندہ نہ کر، وعدہ بھی تیرا، دین بھی تیرا، اصغر بھی تیرا، شکریہ تے میں رباب تیرا ادا کرنا ہے۔ آقا فرما دین کس گل دا؟ رباب آندی اس گل دا، ہر ماں دا پتر ٹر کے جا سکدا ہی، میرا ٹر نہ ہی سکدا، تیری مہربانی میرا چاہ کے لے گئے ہیں، میں ایک شہید دی ماں بن گئی ہاں، کوئی ہور حکم ہے تے کنیز حال، سیداں دا حکم وسطے آندے ہوندے میں اجڑ گیا، رباب کم دو ان میں اکلا، تو ماں ہے میں پیوں ہاں، آدھ تیرا ہے آدھ میرا ہے، ایک کم توں کر ایک میں کرنا۔ جناب رباب دی آواز آئی، بسم اللہ، زخمی بھی ہو تے تھکے ہوئے بھی ہو، اسی خیمے چ رہی ہاں، تسی سارا دن ٹردے رہے ہو، جڑا سوکھا ہے آپ کرو، جڑا اوکھا ہے میں۔ سیداں دا ایک کام ہے پتر دی لاش لے کے کھلونا، تے دوسرا ہے اس دی قبر بنانا، تو ماں ہے نا تو جنازہ چاہ، میں پیوں ہاں میں قبر بنا لینا، تو مسلمان ہے میں سیدہ، قرآن حد دے، میں تیرے سامنے وضو کرنا، لیا قرآن رکھ میرے سر تے، میں کعبے کھلو کے روضہ رسول تے کھلو کے، اس گل دی قسم دین نو تیار ہاں، جیسے آ کے نا تو ماں ہے تو جنازہ چاہ، میں پیوں ہاں میں قبر بنائنا۔ اسے رباب دی آواز آئی، زخمی بھی ہیں تے تھکایا بھی ہیں، پتر تسی چاہی رکھو نا، تلوار من دیو قبر میں بڑھا دوں۔ اسے امام حسینہ نے رباب قبر نہ بنائی، تاریخ چاہ ویسی ایڈا غریب ہو گیا ہے، ماما تو پتران دیا قبرہ بڑھوئے نا۔ بسم اللہ، تم پتر جا قبر میں، حاجرہ ہوندی انہا قدمہ تے سدوجا سا نہ لیں دی، واہ علی دینوں تیرا حوصلہ۔ آن امام حسین اسکر کیتا ہے نا، تھوڑا جا تسی جنہاں دے بچے نے انہاں نے سمجھائے گی، دوجہ بندے نے سگل دی نہیں سمجھائے گی، جس سے تھوڑا جا چھوٹے بچے نا ماں یا بہن تو وقفہ پہ جائے نا ملنے چ، اے گھنٹہ دو تے، ایک واری ماں بہن اے اس طرح کر کے چاندی اس طرح، یعنی کہ زیادہ اظہار محبت ہوندہ، جدائی تھوڑی جی ہوندی، وہ جیسے وقفے بعد آیا نا اسگر تے ماں انچ آیا، سید جڑے بیٹھے ہو اللہ واسطے معاف کرو گے، جڑیاں سیدزادیاں ہو معاف کرو گیاں، جیسے ماں آنج چاہیا ہے نا، ایک گردن ایتھے آپ کٹی جو گئی آئی، تھوڑی جی جو گردن باقی رہن دی آئی، ماں جلدی جلدی آن دیئے معاف کری، میں نے نہ ہی پتا انج چاند دے قابل نہ رہا، ماں معافی بھی منگ دی آؤ میرا سمیر بہتڑا۔ جناب رباب نے اے ہاتھ جڑا ہے نا اے سر تھلے رکھے ہے، اے کمر دے ہیٹ رکھے تے آنج بی بی منہ چومیا، تسیما تسا پتر وین کر کے آن دیئے معاف کری، تیرے کھیڈن دیاں رتی، اے میرا اللہ
करी तेरे झूले दी मौसम। ओ सारी रात अपने घर चढ़ के हुसैन दे घर बहन आलिया सैयदा नसले रसूलां तुहाडे अल मेरी आवाज पहुंच रही है। एक मैं वैन करना इस ते एक मिनट लगना है। अगर किसे मां दी झोली च पुत्तर है एक मिनट वास्ते जरा झोली चो कढ़ दे। पुत्तर नूं झोली च नहीं बाणा, नाल कोई दरी है कपड़ा है उसते पा दे। वैन मुक जाए फिर तो अपना पुत्तर है अल्लाह तुहाडे नसीबां च कर। अल्लाह हयाती आलो अंज मूंह चुम के आंदी है असगेरा मावां जदन पुत्रां दा दुध छुड़वैंदियां मिठिया मिठिया चीजा खवैंदी आदि माफ करी मैं क्यों जई माँ। कर लो मातम कर लो मातम मासूम दी शहादत कर लो मातम। छुट्टी वे मां सदके मांगी शायद कोई ना मंगी मंगिया ते घुट पानी दादी कोल पिया वे ना मेरी गुरबत दी शिकायत ए हुसैन कबर पे बने नबी कंड कर गए वली कंड कर चौथे आसमान ते जबरील ताज ला के सटे मुंह ते पिट के आदा मेरा अल्लाह मैं भूलना याए हुआ हुसैन जेदा झूला मैं झूलैंदा रे। माला तेरी जिंदगी करे जिंदगी हो आले मोहम्मद दुआना कबूल। कुदरत आई हुआ हुसैन मेरा अल्लाह इत बड़ा नाजा दा पलिया हो मेरा मालिक दा रिया कोई नहीं मेरा अल्लाह मैंने इजाजत देन मैं पुत्र दी कबर आवाज आई लगा जाओ जबरील अब्बास की शक्ल बना हुसैन दे हाथ हाथ रख के आंदा है बिस्मिल्ला पिछे ओ पुत्रा दियां कबरां नहीं बना। जिस बंदे इस जुमले ते मातम ना कीता मैं जिथो तक जाऊंगा मैं दुख लेके जा सैयदा मिन तकलीफ होएगी इस जुमले जिस मातम क्यों नहीं जदना क्या है पिछे ओ पुत्रां दियां कबरां नहीं बनाई तसे लब हुसैन दे हले आवाज आई जबरील मैं भुलण वाली मां दा पुत्र तू जबरील हुसैना ते मैं हुक्म पिया देना अब्बास दी शक्ल ना बना मता ज़ैनब बाहर शकल ना बना मदा ज़ैनब बहरा
ਗਿਆ ਜਬਰੀਲ, ਘਰ ਨਬੀ ਦਾ ਉਜੜਿਆ ਤੇ ਅਲੀ ਦਾ ਉਜੜਿਆ, ਦੀਨ ਅੱਲਾ ਦਾ ਬੱਚੇ। ਆ ਜੇ ਹੱਸਣ ਵਾਲੀ ਗੱਲ ਇਹ ਚ ਰਲ ਕੇ ਹੱਸੀਏ, ਤੇ ਜੇ ਪਿੱਟਣ ਵਾਲੀ ਗੱਲ ਇਹ ਤੇ ਆ ਰਲ ਕੇ ਪਿੱਟੀਏ। ਸ਼ਰੀਅਤ ਆਦੀ ਇਹ ਪਿਓ ਪੁੱਤਰ ਦੀ ਕਬਰ ਨਾ ਬਣਾਵੇ। ਸ਼ਰੀਅਤ ਆਦੀ ਜਦਨ ਕਿਸੇ ਦੇ ਪੁੱਤਰ ਨੂੰ ਕਬਰੇ ਚ ਲਾਓ, ਪਿਓ ਨੂੰ ਦੂਰ ਲੈ ਜਾਓ ਲਾਹੁੰਦਾ ਨਾ। ਸ਼ਰੀਅਤ ਆਦੀ ਕੋਈ ਮਾਂ ਤੇ ਪਿਓ ਪੁੱਤਰ ਦੀ ਮਈਅਤ ਤੇ ਮਿੱਟੀ ਨਾ ਪਾ, ਆਪ ਹੀ ਕਬਰ ਬਣਾਈਏ। ਹੱਥ ਵਧਾ ਕੇ ਆਂਦਾ ਹੈ, ਮਾਂ ਏ ਚੁੰਮ ਲੈ ਮੂੰਹ ਮੈਨ ਅਸਗਰ ਦੇ, ਮੈਂ ਕਬਰੇ ਚ ਲਹਾਵਾਂ। ਮਾਂ ਜਨਾਜ਼ਾ ਦੇਵਣ ਵਾਲੀ ਏ, ਪਿਓ ਕਬਰੇ ਚ ਲਹਾਵਣ ਵਾਲਾ। ਆਓ ਜ਼ਰਾ ਮਾਤਮ ਕਰੀਏ। ਕੋਈ ਬੰਦਾ ਐਸਾ ਨਹੀਂ ਜਿਸ ਮਈਅਤ ਨੂੰ ਦਫ਼ਨ ਹੁੰਦਿਆਂ ਨਾ ਵੇਖਿਆ ਹੋ। ਕੀ ਤਰੀਕਾ ਹੈ ਕਬਰ ਚੋਂ ਸਾਮੀ ਚ ਰੱਖਣ ਦੇ ਬਾਅਦ ਹਰ ਮਈਅਤ ਦੇ ਮੂੰਹ ਵੱਲੋਂ ਇੱਟਾਂ ਸ਼ੁਰੂ ਹੁੰਦੀਆਂ, ਮੂੰਹ ਵੱਲੋਂ ਕਬਰ ਬੰਦ ਸ਼ੁਰੂ ਹੁੰਦੀ ਹੈ, ਆਖਰ ਤੇ ਪੈਰਾਂ ਲੋ ਆਈਦਾ। ਲਿਆ ਕੁਰਾਨ ਰੱਖ ਮੇਰੇ ਸਰ ਤੇ, ਕਾਇਨਾਤ ਦਾ ਇੱਕੋ ਸ਼ਹੀਦ ਅਲੀ ਅਸਗਰ। ਨਾ ਮਾਂ ਦਾ ਹੌਸਲਾ ਪਾਉਂਦਾ ਹੈ, ਨਾ ਪਿਓ ਦਾ ਹੌਸਲਾ ਪਾਉਂਦਾ। ਮਾਂ ਵੀ ਪੈਰਾਂ ਲੋ ਮਿੱਟੀ ਪਾਉਣ ਲੱਗ ਪਈ ਹੈ, ਪਿਓ ਵੀ ਪੈਰਾਂ ਲੋ ਮਿੱਟੀ ਪਾਉਣ ਲੱਗ। ਮਿੱਟੀ ਪਾਉਂਦੀ ਆਈ ਏ, ਬੱਚੇ ਦੀ ਲਾਸ਼ ਛੁਪਦੀ ਆਈ। ਉਹ ਸਾਰੀ ਰਾਤ ਮਿੱਟੀ ਦੇ ਬਾਣ ਆ ਲਿਆ, ਉਹ ਜਦਨ ਗਰਦਨ ਤਾਈ ਮਿੱਟੀ ਆਈਏ, ਮਾਂ ਚੁੱਪ ਕਰਕੇ ਖੈਮੇ। ਕਰ ਲੋ ਮਾਤਮ, ਕਰ ਲੋ ਮਾਤਮ, ਸਵਾਬ ਹੈ ਮਜ਼ਲੂਮ ਦਾ। ਮਿੱਟੀ ਆਈਏ, ਮਾਂ ਰੋਂਦੀ ਖੈਮੇ ਟੁਰ ਗਈ, ਆਦੀਏ ਕਿਵੇਂ ਪਾਵਾਂ ਮੈਂ, ਨਾ ਰੱਜ ਜਾਇਆ ਨਾ ਮੈਂ ਰੱਜ ਖਿੜਾ। ਟੁਰ ਗਈ ਮਾਂ, ਕੱਲਾ ਰਹਿ ਗਿਆ ਸ਼ਬੀਰ। ਕੁਰਾਨ ਲਿਆ, ਸਿੱਧਾ ਇਲਾਜ ਕੋਈ ਨਹੀਂ। ਉਹ ਸੁੰਨੀ ਆਲਮ ਪਿਆ ਲਿਖਦਾ ਹੈ, ਹੁਸੈਨ ਦੋ ਵਾਰੀ ਮਿੱਟੀ ਲੈ ਕੇ ਗਏ, ਰੇਤ ਗਰਮ ਆਈ, ਅਸਗਰ ਦੇ ਲੱਭ ਖੁੱਲੇ ਹੋਏ ਆ, ਪਿਓ ਦਾ ਹੌਸਲਾ ਨਹੀਂ ਪਿਆ। ਤ੍ਰੀਜੀ ਵਾਰੀ ਕੰਡ ਕਰਕੇ ਪੁੱਤਰ ਦੇ ਮਾਰੇ 72 ਗਏ ਆ, ਦਫ਼ਨ ਇੱਕੋ ਹੋਇਆ। ਉਹ ਮੁਸਲਮਾਨ ਆ, ਉਹ ਕੀ ਫਰਕ ਪਾਉਂਦਾ ਆਈ, ਛੋਟਾ ਜਿਹਾ ਬੱਚਾ ਜੋ ਆਈ। ਸ਼ਿਮਰਾਂ ਦਾ ਮਾਰੇ 72 ਏਨ, ਲੱਭਦੇ 71 ਏਨ। ਉਹ ਬੱਚਾ ਕਿਤੇ ਗਿਆ ਜਿਨ ਹੁਰਮਲ ਮੋਰ ਖੋਲੀ ਆਂਦਾ, ਹੁਸੈਨ ਉਸ ਡਿੱਬੇ ਤੇ ਕਬਰ ਬਣਾਉਂਦਾ ਮੈਂ ਵੇਖਿਆ, ਮਗਰ ਉਸ ਨਿਸ਼ਾਨ ਮਿਟਾ ਛੋੜਿਆ। ਸ਼ਿਮਰਾਂ ਦਾ ਕੋਈ ਗੱਲ ਨਹੀਂ, ਤਰੀਕਾ ਮੈਂ ਦੱਸਣਾ, 40 ਘੋੜੇ ਸਵਾਰ ਆਓ, 125 ਗਜ਼ ਦੀ ਚੁੰਝਾ ਲੈ ਨੇਜ਼ੇ ਲੈ ਲਓ, ਜਿੱਥੇ ਕਬਰ ਬਣਾਈਏ ਜਾ ਕੇ ਜ਼ਮੀਨ ਵਿੱਚ ਨੇਜ਼ੇ ਮਾਰਨੇ ਸ਼ੁਰੂ ਕਰ ਦਿਓ। ਉਹ ਮੋਜੀਆਂ ਲਿਆ ਲੈ ਦੇ, 40 ਨੇਜ਼ਾ ਟਿੱਬੇ ਤੇ ਲੱਥਾ, ਉਹਦੇ ਸਕੀਨਾ ਕੁਰਾਨ ਲੈ ਕੇ ਦਰ ਤੇ ਆ ਗਏ। ਆਦੀ ਇਹ ਮੇਰਾ ਅੱਲਾ, ਮੇਰਾ ਛੋਟਾ ਜਿਹਾ ਵੀਰ। ਮੇਰੇ ਲੋਵੇਂ ਦੇ ਆਉਣਾ ਹੈ, ਮੇਰੇ ਲੋਵੇਂ ਦੇ ਆਉਣਾ। ਨੇਜ਼ੇ ਲਾਂਦੇ ਆਏ ਨੇ, ਸਕੀਨਾ ਡਰੋਈਆਂ ਦੇਂਦੀ ਰਹੀ। ਇੱਕ ਜ਼ਾਲਮ ਦਾ ਨੇਜ਼ਾ ਭਾਰੀ ਹੋਇਆ, ਚਾਹੀਦਾ ਤਾਈ ਕੁੱਤੇ ਦਾ ਪੁੱਤਰ ਘੋੜੇ ਤੋਂ ਲਾਂਦਾ, ਰੇਤ ਹਟਾ ਕੇ ਬੱਚੇ ਨੂੰ ਜਾ ਲੈਂਦਾ। ਗਲਤ ਬਣਾ ਅੱਬਾਸ ਦਾ ਮੁਜਰਮ ਹੋਵਾ, ਤੂੰ ਮਾਤਮ ਨਾ ਕਰੇ ਤੇਰਾ ਆਪਣਾ ਨਸੀਬ ਹੈ ਹਰਾਮ ਦਾ, ਦੇ ਦੂਆਂ ਹੱਥਾਂ ਦਾ ਜ਼ੋਰ ਦਿੱਤਾ ਨੇਜ਼ਾ ਸੀਨੇ ਚੋਂ। ਉਸ ਵੇਲੇ ਸਗੀਨਾ ਵੀ ਇਹ ਕਹਿੰਦਾ, ਬਸ ਲੱਗਦਾ